अस्सलाम वालेकुम नाजरीन, तुसी देख रहे हो फकीरी रंग चैनल। मैं सर्वे कर फिर हाजिर आप दी खिदमत दे विच अज दा पैगाम लेके। अज दे इस पैगाम दे विच आप जी दे नाल एक बहुत बेहद जरूरी गल सांझी करांगा, क्योंकि ये फकीरी रंग चैनल द्वारा आप जी तक सच पहुँचाया जाता, सच्ची गल आप जी दे नाल करी दी है। तो अज भी एक जो अज दी गल आप जी दे नाल मैं सांझी करांगा, वीडियो नूं पूरा जरूर सुनियो क्योंकि आप जी दे मतलब दी गल है। तुसी देखदे हो कि दिन बर दिन आपां जो यूट्यूब का यूज़ करते हैं वह वधदा जा रहा। पीरां फकीरां दे नाल निस्बत रखने वाले लोग उत्थों कुछ ना कुछ अपने मुर्शिद बारे अपने पीर बारे सीखना चाहते हैं, देखना चाहते हैं, उन्होंने सिफत नूं सुनना चाहते हैं। पर उत्थे आपां देखते हैं कि दिन बर दिन उत्थे जो वीडियो अपलोड हो रही ने जिन्हां दे विच कलमा दस्सिया जाता, बहुत कलमे हर एक पीर फकीर देवी देवते दे कलमे जो उस दिन ब दिन अपलोड हो रहे हैं, पर नैट तो देख के कीता कलमा उहदा फायदा करते नुकसान ज़्यादा है। आपां ये चीज़ देखते हाँ कि असी कलमा ले लईए तो कलमा पढ़ लीए, पर जो असल विधि है कलमा लैण दी, कलमा पढ़न दी जां किसी नूं कलमा देण दी, उदा एक रस्म रिवाज हुंदा है। तुसी मुर्शिद वाले होना, अपने मुर्शिद तो कलमा लेना, गुरु मन के गुरु दे चरणा नू सजदा सलाम करके ते गुरु ने अपने हाथ दे विच तुहाडा हाथ लैके अपने मुर्शिद पाक नू दुआ करके उस खुदाबंद नू गवाह बना के फिर तुहानू एक कलमा दिता जांदा गुप्त। उस कलमे नूं कहिंदे ने गुरु मंत्र। वह कलमा जो दिता जाता है, जो उस कलमे का तुसीं बिरद करदे हो फिर तुहाडी जिहड़ी है हुब वह खुलदी है। वह हुब खुलण दे नाल फिर सानूं अल्लाह पाक दे दीदार हुंदे ने, उस तो बाद पीरां फकीरां दे भी दीदार हुंदे ने, ते उस तो बाद फिर वह मुर्शिद कामल आप जी नूं होर कलमे अता करदे ने, बख्शदे ने। ਜਿਵੇਂ ਪੀਰਾਂ ਫਕੀਰਾਂ ਜਿੱਥੇ ਤੁਹਾਡੀ ਨਿਸਬਤ ਹੈ ਉਹ ਕਲਮਾ ਤੁਹਾਨੂੰ ਦਿੱਤਾ ਜਾਂਦਾ ਕਿ ਇਸ ਕਲਮੇ ਦੁਆਰਾ ਤੁਸੀਂ ਇਸ ਸਰਕਾਰ ਨੂੰ ਯਾਦ ਕਰੋ, ਬਿਰਧ ਕਰੋ, ਅਤੇ ਇਹ ਸਰਕਾਰ ਤੁਹਾਡੇ ਕੋਲ ਆਉਣਗੇ, ਤੁਹਾਨੂੰ ਦੀਦਾਰ ਦੇਣਗੇ। ਪਰ ਉਹ ਜਦੋਂ ਆਪਾਂ ਆਪਣੇ ਮੁਰਸ਼ਦ ਤੋਂ ਲਿਆ ਹੁੰਦਾ ਕਲਮਾ, ਅਤੇ ਉਹ ਜੇ ਸਰਕਾਰ ਆਪਾਂ ਨੂੰ ਦੀਦਾਰ ਦੇਣ ਆਉਣ ਵੀ, ਤਾਂ ਉਹਨਾਂ ਨੂੰ ਪਤਾ ਹੁੰਦਾ ਕਿ ਇਹ ਬੰਦਾ ਮੁਰਸ਼ਦ ਵਾਲਾ ਹੈ, ਪਿੱਛੇ ਇਹਦਾ ਮੁਰਸ਼ਦ ਹੈ, ਇਹ ਕਲਮਾ ਵੀ ਮੁਰਸ਼ਦ ਤੋਂ ਲਿਆ ਹੋਇਆ ਹੈ। तो वह फिर शांत हो के शांत सुभा आके आप जी दीदार देंगे ने। जो आप कितों पढ़ के जां कितों सुन के किसी कलमे का बिरद कर लीए तो वो की हों कि जो आप उस कलमे करी जाना करी जाना करी जाना, तो कई बार वो सरकार गुस्से के भी आ जाते हैं, तो वो बंदे का नुकसान हो सकता। तो आप जो मुर्शिद ने अपन कलमा दिता हों, हर एक कलमे का करन दा ढंग है, तरीका है, किन्नी वारी करना, कदों करना, किवें करना, पहला की पढ़ना, बाद विच की पढ़ना, शुरू किदा करना, उन्हों समाप्त किदा करना, फिर जो उस तरीके दे नाल ढंग दे नाल विधि दे नाल कलमा किया जाता तां फिर वह मालक की रजा दे विच मालक दे घर दे विच मंजूर हुंदा, ते वह बंदे नूं आप उहदा फायदा हुंदा, ते उहदी बंदे दी जिहड़ी हुब है जिहड़ी आपां कह दिंदे आ कि तीसरा नेत्र अख खुलदी है, बातनी अख खुलदी है, उस अख खुलण दे नाल फिर उसके मन में शांति आती है, तो फिर उसनू अपने साहिब दे अपने मुर्शिद दे दीदार हुंदे ने। जे आपां चल मैं इदां कलमा कितों भी लैके पढ़ लईए, बहुत शक्तिशाली जिहड़ी ये गलबात हुंदी है, आपां कह दईए कि ये एवें गल्लां नहीं गईआं कि आपां लै लिया कलमा पढ़ लिया, नहीं, कलमे नू पढ़न दा इक ढंग हुंदा। जे कलमा पढ़न दा शौक है ते मुर्शिद वाले हो के कलमा पढ़िया जाए, उहदी विधि दे नाल। आपां कह दईए कि असीं पढ़ाई सारा साल कीती, ते पेपर दे विच बैठे नहीं, ते डिग्री नहीं मिलनी, डिग्री उदों मिलनी है जदों आपां किसे दी निगाह दे विच बह के पेपर दित्ता, उस पेपर ने आपां नूं पास जां फेल करना। किहदी निगाह विच बह के पेपर देना? आपां मुर्शिद दी पाक, मुर्शिद पाक दी निगाह दे विच बह के जदों पेपर देना, उस पढ़ाई ने आपां नूं पास करना। ये बिरद दा ढंग है, तरीका है, ते समा।
ਉਹ ਆਪਾਂ ਕਹਿੰਦੇ ਹਾਂ ਕਿ ਆਪਾਂ ਹਰ ਸਾਹ ਦੇ ਨਾਲ ਜਿੱਥੇ ਮਰਜ਼ੀ ਤੁਰਦੇ ਫਿਰਦੇ ਬਿਰਧ ਕਰ ਲਈਏ, ਉਹ ਕਰ ਸਕਦੇ ਹਾਂ। ਪਰ ਇੱਥੇ ਨਾਲ ਗੱਲ ਇਹ ਹੈ ਕਿ ਆਪਾਂ ਜਦੋਂ ਵੀ ਮਰਜ਼ੀ ਜਿੱਥੇ ਮਰਜ਼ੀ ਹਰ ਸਾਹ ਦੇ ਨਾਲ ਉਸ ਮਾਲਕ ਦਾ ਬਿਰਧ ਕਰ ਸਕਦੇ ਹਾਂ। ਪਰ ਸੋਚਣ ਦੀ ਗੱਲ ਇਹ ਹੈ ਕਿ ਆਪਾਂ ਹਰ ਵੇਲੇ ਉਨੇ ਪਾਕ ਉਨੇ ਸਾਫ਼ ਰਹਿੰਦੇ ਹਾਂ ਕਿ ਆਪਾਂ ਹਰ ਵੇਲੇ ਉਸ ਖੁਦਾ ਨੂੰ ਯਾਦ ਕਰਕੇ ਬਿਰਧ ਕਰ ਲਈਏ। ਠੀਕ ਹੈ ਜੀ, ਕਿਉਂਕਿ ਅੱਜ ਦੇ ਮਾਹੌਲ ਦੇ ਵਿੱਚ ਮਨ ਨੂੰ ਤਨ ਨੂੰ ਤੁਸੀਂ ਪਾਕ ਕਰ ਸਕਦੇ ਹੋ, ਨਹਾ ਲਿਆ ਸਾਫ਼ ਕਰ ਲਿਆ, ਮਨ ਨੂੰ ਪਾਕ ਰੱਖਣਾ ਬੜੀ ਔਖੀ ਗੱਲ ਹੈ। ਇਹਨੇ ਵੱਡੇ ਵੱਡੇ ਪੀਰ ਫਕੀਰ ਜਿਹੜੇ ਉਹਨਾਂ ਨੂੰ ਚੱਕਰ 'ਚ ਪਾ ਤਾ ਅਤੇ ਆਪਾਂ ਤਾਂ ਕੁਝ ਵੀ ਨਹੀਂ। ਇਸ ਲਈ ਕਲਮਾ ਜਿਹੜਾ ਹੈ ਉਹ, ਕਿਉਂਕਿ ਅੱਜ ਕੱਲ੍ਹ ਦੀ ਦੁਨੀਆ ਦੇ ਕੋਲ ਇਲਮ ਬਹੁਤ ਹੈ, ਅਮਲ ਹੈ ਨਹੀਂ, ਅਤੇ ਬਿਨਾਂ ਅਮਲ ਤੋਂ ਇਲਮ ਕਿਸੇ ਕੰਮ ਦਾ ਨਹੀਂ। ਇਹ ਗੱਲ ਹੈ, ਇਹ ਫਕੀਰਾਂ ਦੀ ਕਹੀ ਹੋਈ ਗੱਲ ਹੈ ਕਿ ਦੁਨੀਆ ਦੇ ਕੋਲ ਅਮਲ ਬਹੁਤ ਹੈ, ਇਲਮ ਬਹੁਤ ਹੈ, ਅਮਲ ਹੈ ਨਹੀਂ। ਅਮਲ ਕਰਨ ਵਾਲੇ ਕੁਝ ਖਾਸ ਲੋਕ ਨੇ ਜਿਨ੍ਹਾਂ ਦੇ ਫਿਰ ਆਪਾਂ ਜਿਨ੍ਹਾਂ ਨੂੰ ਯਾਦ ਕਰਦੇ ਹਾਂ। ਇਸ ਲਈ ਜਿਹੜਾ ਅਮਲ ਹੈ ਉਹ ਜਦੋਂ ਆਪਾਂ ਮੁਰਸ਼ਦ ਦੀ ਨਿਗਾਹ ਦੇ ਵਿੱਚ ਕਰਦੇ ਹਾਂ ਤਾਂ ਮੁਰਸ਼ਦ ਦੇ ਕੋਲ ਇੱਕ ਆਪਣੀ ਚਾਬੀ ਹੁੰਦੀ ਹੈ। ਜੇ ਆਪਾਂ ਥੋੜ੍ਹਾ ਜਿਹਾ ਰਸਤੇ 'ਤੇ ਭੜਕਦੇ ਹਾਂ, ਕੁਛ ਵੀ ਕਰਦੇ ਹਾਂ, ਕਲਮਾ ਪੜ੍ਹਦੇ ਹਾਂ, ਤਾਂ ਮੁਰਸ਼ਦ ਨੂੰ ਪਤਾ ਹੁੰਦਾ ਹੈ ਕਿ ਮੈਂ ਆਪਣੇ ਇਸ ਬੱਚੇ ਨੂੰ ਇਹ ਬਿਰਧ ਦੇ ਕੇ ਇਸ ਨੂੰ ਬਿਰਧ ਪੜ੍ਹਨ ਦੀ ਆਗਿਆ ਲੈ ਕੇ ਦਿੱਤੀ ਹੈ ਅਤੇ ਇੰਨੇ ਦਿਨ ਬਿਰਧ ਪੜ੍ਹਦਾ ਹੈ, ਅਤੇ ਮੁਰਸ਼ਦ ਪਿੱਛੇ ਆਪਣਾ ਪੂਰਾ ਹੱਥ ਰੱਖਦਾ ਹੈ ਕਿ ਇਹਨੂੰ ਕੋਈ ਨੁਕਸਾਨ ਨਾ ਹੋਵੇ, ਇਹਦੀ ਨਿਰਵਿਘਨ ਇਹ ਬਿਰਧ ਦੀ ਜਿਹੜਾ ਇਹ ਬਿਰਧ ਵਜ਼ੀਫਾ ਕਰਦਾ ਹੈ ਇਹਦਾ ਉਹ ਸੰਪੂਰਨ ਹੋ ਜਾਵੇ। ਹਰ ਇੱਕ ਚੀਜ਼ ਨੂੰ ਉਹ ਆਪਾਂ ਕਰਨਾ ਪੈਂਦਾ। ਠੀਕ ਹੈ ਜੀ, ਅਤੇ ਇਸ ਲਈ ਆਪਾਂ ਉਹ ਚੀਜ਼ ਨੂੰ ਪਹਿਲਾਂ ਬਣਾਉਣਾ ਪੈਂਦਾ। ਆਪਾਂ ਹੁਣ ਕਹਿੰਦੇ ਕਿ ਅਸੀਂ ਇਹ ਜੇ ਆਪਣੀ ਰੱਖਿਆ ਕਰਨ ਦੇ ਲਈ ਆਹ ਕਲਮਾ ਪੜ੍ਹ ਲਈਏ, ਉਹ ਕਲਮਾ ਪੜ੍ਹ ਲਈਏ, ਜਿੱਥੋਂ ਮਰਜ਼ੀ ਲੈ ਕੇ ਪੜ੍ਹ ਲਈਏ, ਅਤੇ ਉਸ ਕਲਮੇ ਦਾ ਆਪਾਂ ਨੂੰ ਫਾਇਦਾ ਘੱਟ, ਨੁਕਸਾਨ ਜ਼ਿਆਦਾ। ਇਸ ਚੀਜ਼ ਦੇ ਨਾਲ ਜਿਹੜਾ ਨੁਕਸਾਨ ਹੁੰਦਾ, ਉਹਦੀ ਆਵਾਜ਼ ਨਹੀਂ ਹੁੰਦੀ, ਉਹ ਚੁੱਪ ਚਪੀਤੇ ਬੰਦਾ ਅੰਦਰੋਂ ਅੰਦਰੀ ਫਿਰ ਸੋਚਦਾ ਕਿ ਮੈਂ ਕੀਤਾ ਕੀ ਹੈ ਗੁਨਾਹ ਜਿਹੜਾ ਮੈਨੂੰ ਮੇਰੇ ਨਾਲ ਇੱਦਾਂ ਹੋ ਰਿਹਾ। ਉਹ ਇਹ ਗੱਲਾਂ ਹੁੰਦੀਆਂ ਨੇ, ਆਪਾਂ ਜਿਹੜੀ ਚੱਲਵੀਂ ਚੀਜ਼ ਫੜ ਲਈ ਅਤੇ ਉਹਦੇ ਨਾਲ ਆਪਾਂ ਬਿਰਧ ਕਰਨ ਲੱਗ ਪਏ ਅਤੇ ਉਹਦਾ ਨੁਕਸਾਨ ਹੋ ਗਿਆ। ਹਾਂ, ਜੇ ਕੋਈ ਪੂਰੀ ਵਿਧੀ ਦੇ ਨਾਲ ਆਪਾਂ ਨੂੰ ਦਿੰਦਾ ਮੁਰਸ਼ਦ ਆਪਣਾ, ਤਾਂ ਫਿਰ ਆਪਾਂ ਨੂੰ ਕੋਈ ਨੁਕਸਾਨ ਨਹੀਂ। ਬਿਨਾਂ ਮੁਰਸ਼ਦ ਦਾ ਜਿਹੜਾ ਉਹ ਰਾਹ ਹੱਥ ਨਹੀਂ ਆਉਂਦਾ। ਇੱਕ ਤਾਂ ਵਾਰਿਸ਼ ਆਹ ਮੀਆਂ ਉਹਨਾਂ ਨੇ ਲਿਖਿਆ ਹੈ, ਉਹ ਕਹਿੰਦੇ ਵੀ ਕਿ ਜਿਹੜਾ ਤਿੱਲੇ ਜਾ ਕੇ ਜੋਗੀ ਨੇ ਹੱਥ ਜੋੜੇ, ਸਾਨੂੰ ਆਪਣਾ ਕਰੋ ਫਕੀਰ ਮੀਆਂ, ਤੇਰੇ ਇਸ਼ਕ ਦੀਦਾਰ ਨੂੰ ਦੇਖਣ ਦੇ ਲਈ ਆਇਆ ਦੇਸ ਪਰਦੇਸ ਨੂੰ ਚੀਰ ਮੀਆਂ, ਸਿਦਕ ਧਾਰ ਕੇ ਨਾਲ ਯਕੀਨ ਆਇਆ ਅਸੀਂ ਚੇਲੜੇ ਅਤੇ ਤੁਸੀਂ ਪੀਰ ਮੀਆਂ, ਬਿਨਾਂ ਮੁਰਸ਼ਦਾਂ ਰਾਹ ਨਾ ਹੱਥ ਆਉਂਦੇ ਅਤੇ ਦੁੱਧਾਂ ਆਵਾਜ਼ ਨਾ ਰਿਜਦੀ ਖੀਰ ਮੀਆਂ, ਮੁਰਸ਼ਦ ਤੋਂ ਬਿਨਾਂ ਨਹੀਂ ਗੱਲ ਬਣਨੀ। ਇਸ ਕਰਕੇ ਹੱਥ ਜੋੜ ਕੇ ਬੇਨਤੀ ਹੈ ਕਿ ਜੇ ਕਲਮਾ ਪੜ੍ਹਨ ਦਾ ਸ਼ੌਂਕ ਰੱਖਦੇ ਹੋ ਅਤੇ ਮੁਰਸ਼ਦ ਵਾਲੇ ਬਣ ਕੇ ਕਲਮਾ ਪੜ੍ਹੋ, ਜਿਸ ਦਾ ਵੱਧ ਸਵਾਬ ਆਵੇਗਾ ਅਤੇ ਉਹ ਚੀਜ਼ ਜੋ ਤੁਸੀਂ ਦੇਖਣਾ ਚਾਹੁੰਦੇ ਹੋ, ਲੈਣਾ ਚਾਹੁੰਦੇ ਹੋ, ਉਹ ਫਿਰ ਮਿਲੇਗੀ। ਇਸ ਤਰ੍ਹਾਂ ਨਹੀਂ ਕੁਝ ਵੀ ਹੋਣਾ। ਠੀਕ ਹੈ ਜੀ, ਗੱਲ ਇਹ ਹੈ ਕਿ ਨੁਕਸਾਨ ਨਾ ਹੋ ਜਾਵੇ ਕਿਸੇ ਦਾ, ਗੱਲ ਇੰਨੀ ਕਹੇ ਕਿ ਫਾਇਦਾ ਜਿਹੜਾ ਹੋਵੇ ਉਹ ਮਾਲਕ ਦੀ ਮਰਜ਼ੀ, ਜਿਹਦਾ ਮਰਜ਼ੀ ਫਾਇਦਾ ਹੋ ਜਾਵੇ, ਪਰ ਨੁਕਸਾਨ ਨਾ ਕਿਸੇ ਦਾ ਹੋ ਜਾਵੇ। ਕੋਈ ਅਣਜਾਣੇ ਬੰਦੇ ਦਾ, ਕਿਉਂਕਿ ਮੁਸੀਬਤ ਵਿੱਚ ਫਸਿਆ ਬੰਦਾ ਕਈ ਵਾਰੀ ਹੱਥ ਪੈਰ ਮਾਰਦਾ ਕਿ ਮੈਨੂੰ ਇੱਦਾਂ ਹੋ ਜਾਵੇ, ਮੇਰੇ ਆਹ ਵੀ ਕੰਮ ਹੋ ਜਾਵੇ, ਆਹ ਵੀ ਕੰਮ ਹੋ ਜਾਵੇ, ਅਤੇ ਆਪਾਂ ਫਾਇਦਾ ਕਰਾਉਣ ਦੀ ਬਜਾਏ ਨੁਕਸਾਨ ਨਾ ਕਰਾ ਬੈਠੀਏ। ਇਸ ਲਈ ਕਲਮਾ ਪੜ੍ਹਨ ਅਤੇ ਮੁਰਸ਼ਿਦ ਵਾਲੇ ਹੋ ਕੇ ਕਲਮਾ ਪੜ੍ਹਿਆ ਜਾਵੇ, ਫਿਰ ਹੀ ਉਸਦਾ ਵੱਧ ਸਵਾਬ ਮਿਲਦਾ ਹੈ। ਤੋ ਜੇ ਕੁਝ ਗਲਤ ਕਹਿ ਹੋ ਗਿਆ ਹੋਵੇ ਤਾਂ ਦੋਨੇ ਹੱਥ ਜੋੜ ਕੇ ਮਾਫ਼ੀ ਮੰਗਦਾ। ਅਤੇ ਅੱਜ ਦਾ ਇਹ ਜਿਹੜਾ ਵੀਡੀਓ ਇੱਥੇ ਸਮਾਪਤ ਕਰਦੇ ਹਾਂ, ਜਲਦ ਹਾਜ਼ਰ ਹੋਵਾਂਗਾ ਨਵੀਂ ਵੀਡੀਓ ਦਾ। ਤਦ ਤੱਕ ਲਈ ਹੱਕ ਮੁਰਸ਼ਿਦ, ਸੱਚ ਮੁਰਸ਼ਿਦ।